बोलिए जगत गुरु भगवान श्री चंद्र महाराज की जय। आओ अज तुहानू दर्शन करवाउणे आ बहुत ही पवित्र अस्थान संत बाबा मोनी जी कुटिया साहब पिंड सेलबरा जिला बठिंडा जिथे श्रीमान संत बाबा गुलाबदास जी बाबा नेचल प्रकाश जी संत सखीदास जी संत बाबा मोनी दास जी याद विच सालाना महान संत समागम बहुत ही श्रद्धा नाल करवाया गया। अस्थान के मुख संचालक महंत ज्ञान दास जी समूह नगर निवासी इलाके दे संगतां अते उदासीन संत सेवक कीर्तनी जथे सहयोग नाल करवाए गए समागम मौके आरंभ किए पाठां दे भोग पाए गए। इस मौके बड़ी गिनती विच संगतां ने हाजरियां भरियां। समागम मौके वख-वख कीर्तनी जथियां ने लंबा समा कीर्तन कर संगतां नूं निहाल कीता। इन्हां समागमां विच ਮਹੰਤ ਰਣਜੀਤ ਦਾਸ ਜੀ ਖਿਆਲਾ ਮਹੰਤ ਭੀਮ ਦਾਸ ਜੀ ਮਾਹੀ ਨੰਗਲ ਮਹੰਤ ਸਤਪਾਲ ਮੁਨੀ ਜੀ ਕੋਟਲੀ ਸੰਭਾਓ ਮਹੰਤ ਰਾਜੂ ਦਾਸ ਜੀ ਜੈਤੋਂ ਮਹੰਤ ਫੁਰਤੀ ਦਾਸ ਜੀ ਬਰਨਾਲਾ ਬਾਬਾ ਜੰਮੜਾ ਦਾਸ ਜੀ ਬਾਬਾ ਦਰਬਾਰਾ ਸਿੰਘ ਜੀ ਖੇੜੀ ਸਮੇਤ ਅਨੇਕਾਂ ਮਹਾਂਪੁਰਸ਼ ਪੁੱਜੇ। खिलारी मनू मोनी सूरत बड़ी प्यारी जन्म लिया श्री चंद ने मैं खिलारी मनू मोनी सूरत बड़ी प्यारी कैसा पावन रूप खुदाई तार लिया बद्दियां दे कर वट्टी जोत पधारी मनू मोनी सूरत बड़ी प्यारी जन्म लिया श्री चंद ने मैं खिलारी मनू मोनी सूरत बड़ी प्यारी बारे बारे जावन कर्म विदाता दे बेल मदी ते हसदा प्या पटवारी मनू मोदी सूरत बड़ी प्यारी जन्म लिया श्री चंद ने मैं खिलारी मनू मोदी सूरत बड़ी प्यारी श्री गुरु ग्रंथ साहिब जीओ महाराज। तेरे कवन कवन गुण कह कह गावा तू साहिब गुणी निधाना तुमरी महिमा वर्ण न सको तुमरी महिमा वर्ण न सको तुम ठाकुर ऊच भगवान अमृत बाणी हर हर तेरी
सुन सुन होवै परमगत मेरी। जल ने बुझी शीतल हुए मनुआ, सतगुर का दर्शन पाए जियो। मेरे राम हरजन के जी, मेरे राम हरजन के हम बल जाई, हम बल जाई। मेरे राम हरजन के हम बल जाई, हम बल जाई। राम हरजन के हम बल जाई, हम बल जाई। राम हरजन के पल जाई, हम पल जाई। राम हर जन के हम पल जाई, हम पल जाई। राम हर जन के हम पल जाई, हम पल जाई। राम हर जन के हम पल जाई, हम पल जाई। राम हर जन के हम पल जाई, पल जाई। राम हर जन के हम पल जाई, हम पल जाई। राम हर जन के हम पल जाई, हम पल जाई। राम हर जन के हम पल जाई, हम पल जाई। हम पल जाई, हम पल जाई। जिन्ना कीतियां नेक कमाइयां, उन्हां नू सारा जग पूजता। जिन्ना कीतियां नेक कमाइयां, उन्हां नू सारा जग पूजता। जिन्ना कीतियां नेक कमाइयां, उन्हां नू सारा जग पूजता। जिन्ना कीतियां नेक कमाइयां, उन्हां नू सारा जग पूजदा। जिन्ना कीतियां नेक कमाइयां, उन्हां नू सारा जग पूजदा।
लाल गुरु नानक दे, लाल
गुरु नानक दे परम सत्कार सम्मान योग सतगुरु चबर छत तख्तां दे मालक धन धन सतगुरु साहिब श्री गुरु ग्रंथ साहिब महाराज जी दी निघी गोद आनंद माण रही हो, संतां दी संगत कर रही हो, गुरु दी गोद दे विच बैठ के आप संगत बाणी सरवण कर रही हो, इतिहास सरवण कर रही हो, वड्डे भाग हन। अज आपां 539वां प्रकाश गुरु बाबा श्री चंद्र महाराज जी इन्हां दा मना रहे हैं। सब तो पहला सारिया ही संगतां नूं गुरु नानक महाराज जी दे वड्डे फरजंद वड्डे साहिबजादे बाबा श्री चंद्र महाराज जी दे प्रकाश पुरब दी लख लख वधाइया होवण जी। सतगुरु जी कृपा करन सारिया नूं ही खुशियां बख्श करन। सो बाबा जी विचार कर रहे सन बार साहब दी धरती दे उत्ते लंबा समा मेरे सतगुरु गुरु नानक देव महाराज जी दे बड़े साहिबजादे बाबा श्री चंद महाराज जी उन्होंने लंबा समा बाठ साहब की धरती के उत्ते समाधियां लाउणियां कीतियां, वो परमात्मा नूं याद कीता, परमात्मा का जस किया, वाहिगुरु दे नाल लिव जुड़ के रखी। लंबा समा बाठ साहब धरती ते रहे। बाबा जी गल कर रहे सन उत्ते एक महात्मा रहिंदा सी पहला तो, जदों उन्हूं पता लग्या कि गुरु नानक देव महाराज जी दे वड्डे फरजंद बाबा श्री चंद्र महाराज जी आए हन, क्यों ना उन्हां नूं तोर दिता जावे, उन्हां दी शोभा जावे है, मेरी शोभा घट जावेगी। जिवें दुकानां वाले आपां सोचदे हां ना कि फलाने पिंड दे विच परचून दी दुकान है, कईआं नूं इस तरां दी हो जांदा कि इक परचून दी दुकान है ते मैं इह कर ली तां मेरी चलूगी। नहीं, जिहदा मत्थे दा लेख है वह आपो अपना लेख खिंच लैंदा है। रहो विचार, जदों पता लग्या कि बाबा श्री चंद महाराज जी आए हन उन्हां नूं तोरन वास्ते, जिवें आपां अज दे समें दे विच सरोपा पा दिंदे आ, बाद दे विच अरदास करदे आ, अरदास करके सरोपा पा के कह दिंदे चले जाओ जी विदागी दो, लंगर छका के आपां विदागी दे दिंदे आ, सरोपा दे के विदागी दे दिंदे आ। इसे तरह उस तरह महात्मा का भी इसे तरह जस सीगा, कम सीगा, किसी नूं पंगत पूजा दे देनी जां सरोपा दे देना, एक वस्त्र भेटा कर देना ते कह देना कि महात्मा जी तुसीं चले जाओ इस पिंड दे विच, इस नगर दे विच मैं हैगा, मैं बैठा जस करन वास्ते। अहंकार सी उहनूं, मैं इहदे विच रहिंदा है। जदों पता लग्गिया कहिंदे दो फकीर एक नगर दे विच नहीं रह सकते, मैं बैठ के इत्थे जस करांगा, मैं मेरा डेरा होवेगा, और कोई इत्थे आ नहीं सकता। की कीता, एक वस्त्र लिया, एक अंब लिया, एक अपने सेवादार नूं तोर दिता, कहिंदे जाओ जी आ एक वस्त्र ते एक अंब लैके बाबा श्री चंद महाराज जी नूं विदागी दे दिओ, कदे चले जान। समा होया, अंब लेके चलिया गया। बाबा श्री चंद महाराज जी कहते भाई अंब तां तू एक लेके आया, असी हैगे दो जाने हैं, कौन कौन सन? एक बाबा कमलिया जी, जिहदी सवारी करके बाबा श्री चंद महाराज जी जांदे सन। जदों इह गल दा पता लग्या कहिंदे जी फिर हुण की कीता जावे, कहिंदे आप लै जाओ एक काम होर लेके आओ, दो जाने असी। अहंकार दे विच आया होया महात्मा साधु उहदे कोल अंब लै गए, उहनां तों बाबा श्री चंद्र महाराज जी दा जस झल्लिया ना गया। उह कहिंदा जे एडा ही फकीर है, एडा ही साधु है, तां अपने अंब ला लवे।
मैं भी होर अंब दे सकता एक अंब लै जा इसे अंब तो जे फकीर है साधु है तां अंब होर ला लवे। बाबा श्री चंद्र महाराज जी ने की किया बैठे आ धुने दे उत्ते धुना लाउणा कीता। बाबा श्री चंद्र महाराज जी ने अंब हाथ दे विच फड़िया हाथ दे विच फड़ के मुठी नूं घुटना कीता उहदा रस निकल गया बाबा कमली जी ने बाबा कमलिया जी ਉਹਨਾਂ ਨੂੰ ਕਹਿਣਾ ਕੀਤਾ ਭਾਈ ਇਹਦਾ ਚਿੱਟਾ ਦੇ ਦਿਓ ਜੋ ਚਿੱਟਾ ਦਿੱਤਾ ਕਹਿੰਦੇ ਬਾਠ ਸਾਹਿਬ ਦੀ ਧਰਤੀ ਤੇ ਅੱਜ ਵੀ ਉਹ ਅੰਬ ਸਾਹਿਬ ਬਣਿਆ ਹੋਇਆ ਹੈ ਜਿੱਥੇ ਬਾਬਾ ਸ੍ਰੀ ਚੰਦਰ ਮਹਾਰਾਜ ਨੇ ਉਹ ਅੰਬ ਲਾਉਣੇ ਕੀਤੇ ਰਾਤੋ ਰਾਤ ਅੰਬਾਂ ਦਾ ਬਾਗ ਹਰਾ ਹੋ ਗਿਆ ਜਦੋਂ ਮਹਾਤਮਾ ਨੂੰ ਪਤਾ ਲੱਗਿਆ ਸਹਿਣ ਨਾ ਹੋ ਸਕਿਆ ਰਹੋ ਵਿਚਾਰ ਬਾਠ ਸਾਹਿਬ ਦੀ ਧਰਤੀ ਦੇ ਉੱਤੇ ਜਿੱਥੇ ਇਹੋ ਜਿਹੇ ਕੌਤਕ ਮੇਰੇ ਬਾਬਾ ਸ੍ਰੀ ਚੰਦਰ ਮਹਾਰਾਜ ਜੀ ਨੇ ਕੀਤੇ ਉੱਥੇ ਦੂਸਰੇ ਪਾਤਸ਼ਾਹ ਸਹਿਜ ਗੁਰੂ ਅੰਗਦ ਦੇਵ ਮਹਾਰਾਜ ਜੀ ਵੀ ਗਏ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਵੀ ਬਾਠ ਸਾਹਿਬ ਦੀ ਧਰਤੀ ਤੇ ਗਏ ਤੀਸਰੇ ਪਾਤਸ਼ਾਹ ਜੀ ਜਦੋਂ ਗਏ ਉਹਨਾਂ ਨੂੰ ਪੁੱਛਣਾ ਕੀਤਾ ਸਾਨੂੰ ਇੱਕ ਪੁੱਤਰ ਦੇ ਦਿਓ ਕਹਿੰਦੇ ਜੇ ਇੱਕ ਆ ਬਾਬਾ ਮੋਹਨ ਜੀ ਹੈ ਤੁਹਾਨੂੰ ਦੇ ਸੌਂਪ ਦਿੰਦੇ ਆ ਤੀਸਰੇ ਪਾਤਸ਼ਾਹ ਜੀ ਨੇ ਆਪਣਾ ਪੁੱਤਰ ਸੌਂਪ ਦਿੱਤਾ ਸੀ ਬਾਬਾ ਸ੍ਰੀ ਚੰਦਰ ਮਹਾਰਾਜ ਜੀ ਨੂੰ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਵੀ ਗਏ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ 5 ਮਹੀਨੇ 29 ਦਿਨ ਅੱਜ ਵੀ ਉਹ ਥੰਮਲਾ ਬਣਿਆ ਹੋਇਆ ਹੈ ਉਹ ਥੰਮ ਸਾਹਿਬ ਬਣਿਆ ਹੋਇਆ ਹੈ ਜਿੱਥੇ ਮੇਰੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਖੜ ਕੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵੱਡੇ ਫਰਜੰਦ ਬਾਬਾ ਸ੍ਰੀ ਚੰਦ ਉਹਨਾਂ ਦੀ ਸਮਾਧੀ ਖੁੱਲਣ ਦਾ ਉਡੀਕ ਕਰਦੇ ਸਨ ਸਮਾਧੀ ਖੁੱਲਣ ਦੀ ਤਪੱਸਿਆ ਖੁੱਲਣ ਦੀ ਉਡੀਕ ਰੱਖਦੇ ਸਨ 5 ਮਹੀਨੇ 29 ਦਿਨ 529ਵਾਂ ਪ੍ਰਕਾਸ਼ ਪੁਰਬ ਮਨਾ ਰਹੇ ਆ 5 ਮਹੀਨੇ 29 ਦਿਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਥੰਮ ਦੇ ਜਿੱਥੇ ਅੱਜ ਥੰਮ ਬਣਿਆ ਹੋਇਆ ਨਾ ਬਾਠ ਸਾਹਿਬ ਦੀ ਧਰਤੀ ਤੇ ਕਦੇ ਤੁਸੀਂ ਜਾਓਗੇ ਉੱਥੇ ਬਾਠ ਥੰਮ ਬਣਿਆ ਹੋਇਆ ਜਿੱਥੇ ਖੜ ਕੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਮਾਧੀ ਖੁੱਲਣ ਦਾ ਇੰਤਜ਼ਾਰ ਕੀਤਾ ਐਸੇ ਮਹਾਤਮਾ ਸਨ ਬਾਬਾ ਸ੍ਰੀ ਚੰਦਰ ਮਹਾਰਾਜ ਜੀ ਉਹਨਾਂ ਦੀ ਐਡੀ ਲੰਬੀ ਸਮਾਧੀ ਸੀ 5 ਮਹੀਨੇ 29 ਦਿਨ ਸਮਾਧੀ ਨਹੀਂ ਖੁੱਲਦੀ ਸੀ ਫਿਰ 6ਵੇਂ ਪਾਤਸ਼ਾਹ ਹਰਗੋਬਿੰਦ ਪਾਤਸ਼ਾਹ ਜੀ ਆਪਣੇ 5 ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਗਏ ਅਣੀ ਰਾਏ ਧੀਰ ਮਾਲਾ ਅਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਜਿਨ੍ਹਾਂ ਨੂੰ ਬਾਅਦ ਦੇ ਵਿੱਚ ਗੁਰਤਾ ਗੱਦੀ ਮਿਲੀ ਤੇਗ ਬਹਾਦਰ ਕਹਿੰਦੇ ਸਨ ਪਹਿਲਾਂ 5 ਸਾਹਿਬਜ਼ਾਦਿਆਂ ਨੂੰ ਲੈ ਕੇ ਬਾਠ ਦੀ ਧਰਤੀ ਤੇ ਗਏ ਤੇ ਜਾ ਕੇ ਬਾਬਾ ਸ੍ਰੀ ਚੰਦ ਮਹਾਰਾਜ ਜੀ ਨੂੰ ਦਰਸ਼ਨ ਕੀਤੇ ਬਾਬਾ ਸ੍ਰੀ ਚੰਦ ਮਹਾਰਾਜ ਜੀ ਕਹਿੰਦੇ ਕਿ ਬੜਾ ਪਰਿਵਾਰ ਵਧਾਇਆ ਸਾਡੇ ਵਾਸਤੇ ਵੀ ਕੋਈ ਹੈ ਉਸ ਵੇਲੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕਹਿੰਦੇ ਆ ਇੱਕ ਸਾਹਿਬਜ਼ਾਦਾ ਜਿਹੜਾ ਤੁਹਾਨੂੰ ਚੰਗਾ ਲੱਗਦਾ ਤੁਸੀਂ ਰੱਖ ਲਓ ਫਿਰ ਕਹਿੰਦੇ ਬਾਬਾ ਗੁਰਦਿੱਤਾ ਜੀ ਦਾ ਚਿਹਰਾ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਇੰਨ ਬਿੰਨ ਮਿਲਦਾ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ ਵੀ ਬਟਾਲੇ ਵਿਆਹੇ ਸਨ ਅਤੇ ਬਾਬਾ ਗੁਰਦਿੱਤਾ ਜੀ ਵੀ ਬਟਾਲੇ ਸ਼ਹਿਰ ਦੇ ਵਿੱਚ ਵਿਆਹੇ ਹੋਏ ਆ ਜਦੋਂ ਬਾਬਾ ਸ੍ਰੀ ਚੰਦ ਮਹਾਰਾਜ ਜੀ ਨੇ ਦੇਖਣਾ ਕੀਤਾ ਕਹਿੰਦੇ ਜੀ ਇਹਨਾਂ ਦਾ ਚਿਹਰਾ ਸਾਡੇ ਪਿਤਾ ਦੇ ਨਾਲ ਮਿਲਦਾ ਬਾਬਾ ਗੁਰਦਿੱਤਾ ਜੀ ਇਹਨਾਂ ਨੂੰ ਸਾਨੂੰ ਸੌਂਪ ਦਿਓ ਬਾਬਾ ਗੁਰਦਿੱਤਾ ਦੀਨ ਦੁਲੀ ਦਾ ਟਿੱਕਾ ਜੋ ਵਰ ਮੰਗਿਆ ਸੋਈ ਦਿੱਤਾ ਉਹਨਾਂ ਨੂੰ ਸੌਂਪਣਾ ਕੀਤਾ ਬਾਬੇ ਸ੍ਰੀ ਚੰਦ ਮਹਾਰਾਜ ਜੀ ਨੂੰ ਅੱਜ ਦੇ ਸਮੇਂ ਦੇ ਵਿੱਚ ਵੀ ਜਾ ਕੇ ਦੇਖੋਗੇ ਇਤਿਹਾਸ ਇਨ ਬਿਨ ਹੈ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਬਾਠ ਸਾਹਿਬ ਦੀ ਧਰਤੀ ਦੇ ਉੱਤੇ ਫਿਰ 2 ਨਗਰ ਬਾਬਾ ਸ੍ਰੀ ਚੰਦਰ ਮਹਾਰਾਜ ਜੀ ਨੇ ਵਸਾਉਣੇ ਕੀਤੇ 2 ਨਗਰ ਵਸਾਏ ਇੱਕ ਨਾਨਕ ਚੱਕ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਮ ਦੇ ਨਾਲ ਸਾਧ ਸੰਗਤ ਜੀ ਦੋਨੇ ਨਗਰ ਗੁਰੂ ਨਾਨਕ ਨਾਮ ਦੇ ਗੁਰੂ ਨਾਨਕ ਦੇ ਨਾਮ ਤੇ ਲਾਉਣੇ ਕੀਤੇ ਰਹੋ ਵਿਚਾਰ ਅਸੀਂ ਗੁਰੂ ਨਾਨਕ ਪਾਤਸ਼ਾਹ ਨੂੰ ਕਹਿੰਦੇ ਹਾਂ ਗੁਰੂ ਦੇਵ ਕੋਈ ਗੁਰੂ ਨਾਨਕ ਪਾਤਸ਼ਾਹ ਨੂੰ ਫਕੀਰ ਕਹਿੰਦਾ ਕੋਈ ਸਾਧੂ ਕਹਿੰਦਾ ਕੋਈ ਪੀਰ ਕਹਿੰਦਾ ਪਰ ਬਾਬਾ ਸ੍ਰੀ ਚੰਦਰ ਮਹਾਰਾਜ ਜੀ ਦਾ ਇੱਕ ਆਰਤਾ ਹੈ ਜਿਹਨੇ ਆਰਤੇ ਦੇ ਵਿੱਚ ਕਹਿ ਦਿੱਤਾ ਸਹਿਨ ਸਾ ਕਾ ਆਰਤਾ ਕੀਜੈ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸਹਿਨ ਸਾ ਦਾ ਜੇਕਰ ਖਿਤਾਬ ਦਿੱਤਾ ਉਹ ਬਾਬਾ ਸ੍ਰੀ ਚੰਦਰ ਮਹਾਰਾਜ ਜੀ ਨੇ ਦਿੱਤਾ ਉਸ ਵੇਲੇ ਸਾਈ ਮੀਆਂ ਮੀਰ ਜੀ ਕਹਿੰਦੇ ਹਾਂ ਹੈਗਾ ਜੀ ਕਹਿੰਦੇ ਕੌਣ ਹੈ ਮੈਂ ਉਹਦੇ ਦਰਸ਼ਨ ਕਰਨੇ ਆ ਕਹਿੰਦੇ ਕੌਣ ਹੈ ਬਾਬਾ ਸ੍ਰੀ ਚੰਦਰ ਮਹਾਰਾਜ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਇਸੇ ਕਰਕੇ ਤਾਂ ਉਹਨਾਂ ਨੂੰ ਫਕੀਰਾਂ ਦਾ ਬਾਦਸ਼ਾਹ ਸਾਧੂਆਂ ਦਾ ਬਾਦਸ਼ਾਹ ਕਿਹਾ ਜਾਂਦਾ ਇੱਕ ਧਾਰਨਾ ਪੜ੍ਹ ਕੇ ਨੰਦ ਸਾਹਿਬ ਦੇ ਨਾਲ ਜੁੜਨਾ ਕਰੀਏ ਸਾਰੀਆਂ ਸੰਗਤਾਂ ਨੂੰ ਬਾਬਾ ਸ੍ਰੀ ਚੰਦਰ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ 529ਵੇਂ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ।
ਆਪਾਂ ਸਾਧੂਆਂ ਦੇ ਸੰਤਾਂ ਦੇ ਮਹਾਤਮਾਂ ਦੇ ਫਕੀਰਾਂ ਦੇ ਦਰਸ਼ਨ ਕਰਦੇ ਹਾਂ, ਪਰ ਜੇਕਰ ਫਕੀਰਾਂ ਦਾ ਕੋਈ ਬਾਦਸ਼ਾਹ ਹੈ ਉਹ ਹੈ ਫਕੀਰਾਂ ਦਾ ਬਾਦਸ਼ਾਹ ਬਾਬਾ ਸ੍ਰੀ ਚੰਦਰ ਮਹਾਰਾਜ ਜੀ। ਗੱਜ ਗਿਆ ਤੋਂ ਸਤਨਾਮ ਸ੍ਰੀ ਵਾਹਿਗੁਰੂ। ਦੁਨੀਆਂ ਦੇ ਉੱਤੇ ਸੋਨਾ ਲੈ ਲਈਏ, ਚਾਂਦੀ ਲੈ ਲਈਏ, ਰੁਪਈਏ ਲੈ ਲਈਏ, ਮੱਥੇ ਦੇ ਕੋਈ ਲੇਖ ਨਹੀਂ ਬਦਲ ਸਕਦਾ। ਜੇਕਰ ਲੇਖ ਬਦਲ ਸਕਦਾ ਉਹ ਸਾਹਿਬ ਦਾ ਧੂਣਾ ਹੈ, ਬਾਬਾ ਸ੍ਰੀ ਚੰਦਰ ਮਹਾਰਾਜ ਜੀ ਦਾ ਧੂਣਾ ਹੈ। ਭਗੂਤੀ ਮੱਥੇ ਤਾਂ ਜਿੰਨਾ ਨਾ ਲਾਈ ਤਾਂ ਮੱਥੇ ਦੇ ਲੇਖ ਬਦਲ ਸਕਦੇ ਆ। ਇੱਕ ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਜਦੋਂ ਆਪਾਂ ਆਉਂਦੇ ਹਾਂ, ਸਿਰ ਝੁਕਾਉਂਦੇ ਹਾਂ, ਉਦੋਂ ਮੱਥੇ ਦੇ ਲੇਖ ਬਦਲੇ ਜਾ ਸਕਦੇ ਆ। ਦੂਸਰਾ, ਜਦੋਂ ਸਾਹਿਬ ਦੇ ਧੂਣੇ ਦੇ ਉੱਤੇ ਆਪਾਂ ਮੱਥਾ ਟੇਕਣਾ ਕਰਾਂਗੇ, ਇੱਕ ਧੂਣਾ ਹੈ, ਧੂਣਾ ਸਾਹਿਬ ਕਿਹਾ ਜਾਂਦਾ ਹੈ, ਜਿਹੜਾ ਮੱਥੇ ਦੇ ਲੇਖ ਬਦਲ ਦਿੰਦਾ ਹੈ। ਬਾਦਸ਼ਾਹ ਦਾ ਬਾਦਸ਼ਾਹ ਹੈ ਬਾਬਾ ਸ੍ਰੀ ਚੰਦਰ ਮਹਾਰਾਜ ਜੀ। ਪਿਆਰ ਦੇ ਨਾਲ ਪੜ੍ਹਨਾ ਕਰੀਏ। ਫਕੀਰਾਂ ਦਾ ਬਾਦਸ਼ਾਹ, ਸੰਤਾਂ ਦਾ ਬਾਦਸ਼ਾਹ, ਬਾਬਾ ਜਿਨ੍ਹਾਂ ਗੁਰਮੁਖ ਪਿਆਰਿਆ ਨਾਮ ਜਪਿਆ, ਵੰਡ ਕੇ ਛਕਿਆ, ਦੇਖ ਚਲਾਈ, ਤੇਗ ਬਾਹੀ ਦੇਖ ਸੁਣ ਕੇ ਅਨੁਟ ਕੀਤਾ, ਤਿੰਨਾਂ ਪਿਆਰਿਆ ਚਿਹਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਕਰਕੇ ਬੋਲਣਾ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮੇਤ ਸੀ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲਹਾਜਾ ਚਰਖੜੀਆਂ ਤੇ ਚੜ੍ਹਤਾ ਨਾਰਾਇਣ ਨਾਲ ਚਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨੇ ਹਾਰਿਆ ਸਿੱਖੀ ਕੇਸਾਂ ਸਵਾਸਾਂ ਸੰਗਤ ਵਾਹਿਤ ਨਾ ਪ੍ਰਾਤਨ ਅਤੇ ਵਰਤਮਾਨ ਦੇ ਸ਼ਹੀਦ ਸਿੰਘਾਂ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲਣਾ ਜੀ।
ਬਖਸ਼ੋ ਮੇਰੇ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਪ੍ਰਿਤਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਸਰਬੱਤ ਖਾਲਸਾ ਜੀ ਵਾਹਿਗੁਰੂ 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 ਚਿੱਤੇ ਆਵੇ ਚਿਤਾਵਨ ਦਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਖਿਆ ਰਾਇਤ ਦੇਗ ਤੇਗ ਫਤਿਹ ਵਿਰਤ ਕੀ ਬੈਜ ਪੰਥ ਕੀ ਜੀਤ ਲਾਲ ਚੌਂਕੇ ਝੰਡੇ ਬੁੱਗੇ ਜੁਗਾ ਜੁਗਾ ਟਾਲ ਧਰਮ ਕਾ ਜੈ ਜੈਕਾਰ ਹੋਵੇ ਜੀ ਖਾਲਸਾ ਜੀ ਕੇ ਬੋਲ ਵਾਲੇ ਬੋਲਣਾ ਜੀ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਆਪ ਜੀ ਦੇ ਸਿੱਖਾਂ ਦਾ ਮਾਨੀ ਵਾ ਮਤ ਉੱਚੀ ਮਤ ਪਾਦੇ ਰੱਖ ਕੇ ਆਪ ਅਕਾਲ ਪੁਰਖ ਵਾਹਿਗੁਰੂ ਹੇ ਅਕਾਲ ਪੁਰਖ ਵਾਹਿਗੁਰੂ ਪੰਥ ਦੇ ਸਹਾਇ ਦਾ ਤਾਰ ਜੀ ਨਨਕਾਣਾ ਸਾਹਿਬ ਪੰਜਾ ਸਾਹਿਬ ਗੁਰਦੁਆਰੇ ਗੁਰਧਾਮਾਂ ਦੇ ਜਿਨ੍ਹਾਂ ਤੋਂ ਪਿਆਰੇ ਪੰਥ ਨੂੰ ਵਿਛੋੜਿਆ ਖੁੱਲੇ ਦਰਸ਼ਨ ਦਾਰ ਸੇਵਾ ਸੰਭਾਲਣਾ ਦਾਰ ਪਿਆਰੇ ਖਾਲਸਾ ਜੀ ਬਖਸ਼ੋ ਜੀ ਮਾੜਿਆਂ ਦੇ ਮਾਨ ਗੁਰੂ ਦੇ ਤਾਣਿਆਂ ਦੇ ਤਾਣ ਗੁਰੂ ਦੇਵਤਿਆਂ ਦੀ ਉਹ ਗੁਰੂ ਜਾਗ ਦੀ ਜੋਤ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਉਧਰ ਮਤ ਪ੍ਰਵੰਧ ਜਾਣੀ ਜਿਉਂ ਪ੍ਰੇਮ ਜਿਉਂ ਕਰਨਾ ਬਿਣ ਬੋਲਿਆ ਸਭ ਕੇ ਜਾਣਦਾ ਜਾਗੇ ਕੀਤੇ ਅਰਦਾਸ ਨਾਨਕ ਮੂਤਾ ਸ੍ਰੀ ਚੰਦ ਬੋਲੇ ਜੁਗਤ ਪਛਾਣ ਹੈ ਤਤ ਕਰੋ ਦੇ ਗੁਰੂ ਨਾਨਕ ਪਾਤਸ਼ਾਹ ਜੀ ਆਪ ਜੀ ਦੀ ਮਹਾਨ ਮਹਾਨ ਰਹਿਮਤ ਕਿਰਪਾ ਹੋਈ ਹੈ ਸਭ ਤੋਂ ਪਹਿਲਾਂ ਸੰਤ ਬਾਬਾ ਮਨੀ ਜੀ ਮਹਾਰਾਜ ਇਹਨਾਂ ਦੀ ਕੁੜੀਆ ਸਾਹਿਬ ਦੇ ਵਿੱਚ ਆਪ ਜੀ ਦੀ ਕਿਰਪਾ ਦਾ ਸਦਕਾ ਹਰ ਮਹੀਨੇ ਪੂਰਨਮਾਸੀ ਦਾ ਪੁੰਨਿਆਂ ਦਾ ਦਿਹਾੜਾ ਸਾਰੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਮਨਾਇਆ ਜਾਂਦਾ ਹੈ ਸਭ ਤੋਂ ਪਹਿਲਾਂ ਪੂਰਨਮਾਸੀ ਦਾ ਦਿਹਾੜਾ ਆਪ ਜੀ ਦੇ ਪਵਿੱਤਰ ਅਸਥਾਨ ਤੇ ਕੁੜੀਆ ਸਾਹਿਬ ਦੇ ਵਿੱਚ ਮਨਾਇਆ ਜਾ ਰਿਹਾ ਉਸ ਤੋਂ ਉਪਰੰਤ ਆਪ ਜੀ ਦੀ ਮਹਾਨ ਰਹਿਮਤ ਕਿਰਪਾ ਹੋਈ ਹੈ ਸਤਿਗੁਰੂ ਜੀ ਸਾਰੀਆਂ ਸੰਗਤਾਂ ਨੂੰ ਆਪ ਜੀ ਨੇ ਸਮਰਥ ਬਖਸ਼ ਕੀਤੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵੱਡੇ ਪ੍ਰਜਾਤਕ ਬਾਬਾ ਸ੍ਰੀ ਚੰਦ ਸਤਿਗੁਰੂ ਗਰੀਬ ਵਾਲੇ ਪਾਸੇ ਨਾਲ ਜੀ ਇਹਨਾਂ ਦੇ 529ਵਾਂ ਪ੍ਰਕਾਸ਼ ਪੁਰਬ ਨੂੰ ਰੱਖਦੇ ਹੋਏ ਸਾਰੀਆਂ ਸੰਗਤਾਂ ਨੇ ਆਪ ਜੀ ਦਾ ਉਹ ਆਸਰਾ ਲਿਆ ਜਿੱਥੇ ਸਾਰੀਆਂ ਸੰਗਤਾਂ ਨੇ ਉਹ ਆਸਰਾ ਲਿਆ ਸਤਿਗੁਰੂ ਗਰੀਬ ਵਾਲੇ ਪਾਸਾ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਗਹਿਲਾ ਸੋ ਇਹਨਾਂ ਦੇ ਗੁਰਮੁਖ ਪਰਿਵਾਰ ਵੱਲੋਂ ਵੀ ਆਪ ਜੀ ਦਾ ਉਹ ਆਸਰਾ ਲਿਆ ਆਪ ਜੀ ਦੇ ਪਾਵਨ ਸਥਾਨ ਤੇ ਧੁਰਗੀ ਬਾਣੀ ਆਈ ਤੇ ਸਭਲੀ ਚਿੱਤ ਮਟਾਈ ਜੀ ਦੇ ਸ੍ਰੀ ਸਾਹਿਤ ਪਾਠ ਆਰੰਭ ਕਰਵਾਏ ਪ੍ਰਕਾਸ਼ ਕਰਵਾਏ ਸਤਿਗੁਰੂ ਆਪ ਜੀ ਦੀ ਰਹਿਮਤ ਕਿਰਪਾ ਹੋਈ ਹੈ ਗੁਰਬਾਣੀ ਦੇ ਆਪ ਤੋਂ ਨਾਗ ਮਤ ਤੋਂ ਅੰਤ ਨਿਵੇਦਨਤਾ ਸੰਪੂਰਨ ਭੋਗ ਪਾਏ ਗਏ ਹਨ ਸਤਿਗੁਰੂ ਜੀ ਮਾਜ ਪਾਸਾ ਜੀ ਹੋ ਪਾਠੀ ਸਿੰਘਾਂ ਤੋਂ ਪਾਠ ਕਰਦੇ ਕੋਲੋਂ ਪਰਿਵਾਰਾਂ ਕੋਲੋਂ ਸੇਵਾ ਕਰਦਿਆਂ ਕੋਲੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾ ਹੋਈਆਂ ਕਿਵਾ ਹੋਈਆਂ ਸਤਿਗੁਰੂ ਜੀ ਆਪ ਬਖਸ਼ ਤਾਰੂ ਲੇਖੇ ਕਤੇ ਨਾ ਛੁੱਟੀ ਹੈ ਖਿਰ ਖਿਰ ਭੁੱਲਣ ਹਾਰ ਬਖਸ਼ ਦਹਾਰ ਬਖਸ਼ ਲੈ ਖੁਸ਼ੀਆਂ ਬਖਸ ਕਰਨੀਆਂ ਨਗਰ ਕਿਹੜੇ ਦੇ ਸਿਰ ਤੇ ਮਿਹਰ ਬਰਤ ਰੱਖਣਾ ਸਾਰੇ ਹੀ ਪਿੰਡ ਸੇਵਾ ਰਾਮ ਗਰੀਬ ਵਾਲੇ ਪਾਸੇ ਇੱਕ ਤਾਂ ਪੁਆੜ ਦੀ ਦਾਤ ਬਖਸ ਕਰਨੀ ਪਰਿਵਾਰਾਂ ਦੇ ਵਿੱਚ ਤੰਦਰੁਸਤੀ ਦੀ ਦਾਤ ਬਖਸ ਕਰਨੀ ਦੁੱਖਾਂ ਕਲੇਸ਼ਾਂ ਦੇ ਨਾਸ ਸੁੱਖਾਂ ਦੇ ਪ੍ਰਕਾਸ਼ ਕਰਨੇ ਮੇਰੇ ਸਤਿਗੁਰੂ ਗਰੀਬ ਵਾਲੇ ਪਾਸਾ ਜੀ ਮੇਰੇ ਬੋਲਿਆ ਸਭ ਕੇ ਜਾਣਦਾ ਕਿਸੇ ਅੱਗੇ ਕੀਤੇ ਅਰਦਾਸ ਦੇ ਮਹਾਨ ਬਾਗ ਅਨੁਸਾਰ ਬੀਬੀ ਜਗਕੀਰ ਕੌਰ ਬੇਬੀ ਗਗਨਦੀਪ ਕੌਰ ਸਿੰਘ ਦੀ ਔਲਖ ਸਰਦਾਰ ਗਗਨਦੀਪ ਸਿੰਘ ਦੀ ਔਲਖ ਧਰਮ ਪਤਨੀ ਦਲੀਪ ਕੌਰ ਸਾਰੇ ਹੀ ਪਰਿਵਾਰ ਦੇ ਸਤਿਗੁਰੂ ਦੀਪ ਪਾਏ ਪਾਸਾ ਜੀ ਹੋ ਆਪ ਜੀ ਦਾ ਉਹ ਆਸਰਾ ਲਿਆ ਸਰਦਾਰ ਪਰਮਜੀਤ ਸਿੰਘ ਦੀ ਔਲਖ ਔਲਖ ਪਰਿਵਾਰ ਨੇ ਆਪ ਜੀ ਦਾ ਉਹ ਆਸਰਾ ਲਿਆ ਦਸਾਂ ਦਿਨ ਦੇ ਕਰਾਈਆਂ ਨਾਲ ਸਤਿਗੁਰੂ ਦੀ ਕਿਰਪਾ ਕਰਦੀ ਦੇਸਾਂ ਵਿਦੇਸਾਂ ਦੇ ਸਿਰ ਤੇ ਮਿਹਰ ਰੱਖਣਾ ਖੁਸ਼ੀਆਂ ਬਖਸ਼ ਕਰਦੀਆਂ ਰਹਿਮਤ ਕਿਰਪਾ ਕਰਨੀ ਗਰੀਬ ਪਾਏ ਪਾਸਾ ਸਾਰੇ ਹੀ ਪਰਿਵਾਰ ਨੂੰ ਤੰਦਰੁਸਤੀ ਦੀ ਦਾਤ ਬਖਸ਼ ਕਰਨੀ ਉਧਰ ਕੈਨੇਡਾ ਦੇ ਵਿੱਚ ਭਾਈ ਸਾਹਿਬ ਭਾਈ ਗੁਰਬਾਜ ਸਿੰਘ ਸਤਿਗੁਰੂ ਗਰੀਬ ਵਾਲੇ ਪਾਸਾ ਜੀ ਗੁਰਮੁਖ ਪਰਿਵਾਰ ਪਿੰਡ ਰਮਾਣੇ ਤੋਂ ਗੁਰਮੁਖ ਪਰਿਵਾਰ ਨੇ ਆਪ ਜੀ ਦਾ ਉਹ ਆਸਰਾ ਲਿਆ ਸਤਿਗੁਰੂ ਜੀ ਪਰਿਵਾਰ ਨੇ ਅਰਦਾਸਾਂ ਬੇਨਤੀਆਂ ਕਰਾਈਆਂ ਹਨ ਕਾਕਾ ਅਤਿੰਦਰ ਪਾਲ ਸਿੰਘ ਪਿੰਡ ਮੁਗਦੀ ਤੋਂ ਸਤਿਗੁਰੂ ਗਰੀਬ ਵਾਲੇ ਪਾਸਾ ਗੁਰਮੁਖ ਪਰਿਵਾਰ ਨੇ ਅਰਦਾਸਾਂ ਬੇਨਤੀਆਂ ਕਰਾਈਆਂ ਹਨ ਜਿਸ ਕਾਰਨ ਭਾਵਨਾ ਦਾ ਦੁੱਖ ਰੱਖ ਕੇ ਸਤਿਗੁਰੂ ਅਰਦਾਸਾਂ ਬੇਨਤੀਆਂ ਕਰਾਈਆਂ ਪਰਿਵਾਰ ਦੀਆਂ ਮਨੋਕਾਮਨਾ ਨਾਲ ਭਾਵਨਾ ਇਛਾਵਾਂ ਪੂਰੀਆਂ ਕਰਨੀਆਂ ਦੁੱਖਾਂ ਕਲੇਸ਼ਾਂ ਦੇ ਨਾਲ
भोग पैन उपरंत सरबत दे भले की अरदास बेनती भी की गई। श्री गुरु ग्रंथ साहब की पवित्र बाणी चो हुक्मनामा साहब भी ले गए। साहिब श्री गुरु नानक देव महाराज जी, साहिब श्री गुरु ग्रंथ साहिब महाराज जी, जिन्होंने सुभाग समा बख्श किया है, यह सदा बख्श किया है। सो असी नगर पंचायत महापुरख उन्होंने स्कूल बनया हुआ है, स्पैशल तौर पर असी इन्हों का भी धन्यवाद करते हैं। नगर पंचायत का स्कूल स्टाफ आया, असं सारे स्टाफ का धन्यवाद करते हैं। सारिया ही संगत का धन्यवाद किया जाता है। सब तो पहला सारिया संगत बेनती है काली की करनी पांच सत्त मिनटा के आप श्लोकिया की है जो कि रस है गुरु साहब ने जिम्मे बख्शिश है ये भी जरूरी होती है। सो ये दे के गुरु साहब के नाल जिम्मे जुड़ बैठे हैं इसी तरह जुड़ बैठना है। सतगुरों की देख बनते उस तो उपरंत गुरु का लगन रत्न बनतेगा। सारी संगत ने भाई
गुरु का लंगर छक के जाने की कृपालता करनी, किसी भी भाई गुरु का लंगर छके तो बिना नहीं जाना। तो सब तो पहला सरकाओ भेटा करेंगे दो साहिबान बाबा जी ने कीते हैं, बाबा गोरा जी हट ग्रंथी गुरुद्वारा साहब जी ने पहला सरपाओ भेटा करेंगे सरदार हरियाणा सिंह जी बात सारे बेनती है सरपाओ भेटा किया जाए बाबा गोरा जी। उसको उपरंत अभी सारे भी बेनती करते हैं सरदार साहब को तोहफा देना है सरदार मखण सिंह जी गहला सरदार बिलू सिंह की औलख सरदार गुरदा सिंह की औलख ये सारे ही अपने जिन्हें प्रबंधक ने सेवादार ने उन्होंने बेनती है बस सरपंच साहब भी सरपाओ देना सो अपना भी सरपाओ लेके जाओ। सो इन्होंने बेनती है दरबार साहब के पहुँचना सरदार मखण सिंह की गहला सरदार बिलू सिंह की औलख सरदार परमजीत सिंह की औलख सरदार थाणा सिंह की चूक ये सारे सेवादार हैं। इतों की कमेटी कोई नहीं पंचायत के अंदर यह स्थान है भावे कि सू पगती हुई है फिर भी अंदर पंचायत के है स्थान ये प्रबंधक तौर पर यह सेवादार सेवा करते हैं। सब तो पहला सरपंच साहब को सरपाओ देना है सारे जने सरदार जगा सिंह की ढोलर पहला सरपंच साहब को सरपाओ देना है। उस तो उपरंत इन सारे की सेवादार सरदार जगा सिंह जी ढोल ये भी पहुंचन थाना सिंह जी ढोल हाजी उधर नहीं आ जी मगर जगा सिंह जी सरदार परमजीत सिंह की औलख सरदार थाणा सिंह जी फूक ये भी साढ़े नाल सेवा दे विच हिस्सा पाते हैं। ਬੋਲੇ ਸੋਹਣਾ ਸਰਦਾਰ ਬਿਲੂ ਸਿੰਘ ਦੀ ਔਲਖਾ ਇਹਨਾਂ ਦਾ ਬਹੁਤ ਲੰਬਾ ਸਮਾਂ ਤੱਕ ਸੇਵਾ ਕਰਦੇ ਹਨ ਸਰਦਾਰ ਬਿਲੂ ਸਿੰਘ ਦੀ ਔਲਖਾ ਸਰਦਾਰ ਸਿੰਘ ਦੀ ਔਲਖਾ ਇਹ ਵੀ ਸਰਦਾਰ ਸੇਵਾ ਦੇ ਵਿੱਚ ਹਿੱਸਾ ਪਾਉਂਦੇ ਹਨ ਸਰਦਾਰ ਧਰਮ ਸਿੰਘ ਦੀ ਗੱਲ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਭਾਵੇਂ ਇਸ ਸਿੰਘ ਆ ਜੇ ਭਾਵੇਂ ਡੀ ਡੀ ਸਿੰਘ ਆ ਜੇ बाबा सिंह कमेटी है बाबा सिंह कमेटी प्रधान जी बैठे ने इतने उन्होंने बेनती है वो भी सरपाओ लेके जा अपने स्कूल के प्रिंसीपल जी उन्होंने बेनती है बाबा सिंह जी कमेटी प्रधान है प्रिंसीपल जो कि बाबा रूनिया ने स्कूल लगा बनाया संता ने सामने आए मैडम बोले सोलिया सो सारिया ही संतान बेनती है भाई
ਸਰੋਪਲਟਾ ਵਾਸਤੇ ਬੱਚੇ ਆਏ ਇਹਨਾਂ ਨੇ ਕਿਹਾ ਸੀ ਕਵਿਤਾ ਲਾਉਣੀ ਹੈ ਸੋ ਲਾਉਣਗੇ ਨਾਲ ਸੋ ਨਾਲ ਗੁਰੂ ਦੀ ਦੇਖ ਵਰਤੇਗੀ ਸੋ ਸਾਡੇ ਨਾਲ ਸੇਵਾ ਨਿਭਾਉਂਦੇ ਆ ਲੰਬੇ ਸਮੇਂ ਤੋਂ ਭਾਵੇਂ ਦਿਨੇ ਹੋਵੇ ਭਾਵੇਂ ਰਾਤ ਨੂੰ ਹੋਵੇ ਇੱਕ ਭਾਈ ਸਾਹਿਬ ਭਾਈ ਦਰਸ਼ਨ ਸਿੰਘ ਦੀ ਆਵਕ ਇਹਨਾਂ ਨੂੰ ਸਰਪਾਉ ਦੇਣਾ ਹੈ ਇੱਕ ਹੈ ਸਰਦਾਰ ਰਾਜੇ ਸਿੰਘ ਜੀ ਪਹਿਲਾਂ ਸਾਨੂੰ ਜਾਣਾ ਪਿਆ ਜਿਸ ਲੋਕਾਂ ਬੱਚੀਆਂ ਦੀ ਸੇਵਾ ਕਰਦੇ ਆ ਸੋ ਇਹਨਾਂ ਨੂੰ ਵੀ ਬੇਨਤੀ ਹੈ ਰਾਜੇ ਸਿੰਘ ਦੇ ਪਰਿਵਾਰ ਦੇ ਵਿੱਚੋਂ ਭਾਵੇਂ ਜੱਗੀ ਸਿੰਘ ਜੀ ਹੈ ਉਹ ਲੈ ਜਾ ਨੂੰ ਸਰਪਾਓ ਸਰਦਾਰ ਦਰਸ਼ਨ ਸਿੰਘ ਦੀ ਆਲਤ ਇੱਥੇ ਸੇਵਾ ਕਰਦੇ ਆ ਲਾਡੀ ਰਾਜ ਸਿੰਘ ਸੇਵਾਦਾਰ ਉਹਨਾਂ ਨੂੰ ਬੇਨਤੀ ਹੈ ਉਹ ਵੀ ਆਪਣਾ ਸਰਪਾਉ ਲੈ ਕੇ ਆਉਣ ਨਾਮ ਭਾਵੇਂ ਪੱਕਾ ਉਹਨਾਂ ਕੋਈ ਨਹੀਂ ਯਾਦ ਲਾਲੀ ਦੀ ਸੇਵਾ ਗਜਾ ਦੀ ਸੇਵਾ ਕਰਦੇ ਉਹ ਸਰਪਾਉ ਲੈ ਕੇ ਜਾਣ ਬੀਬੀ ਅਤੇ ਸੇਵਾਦਾਰਾਂ ਵੱਲੋਂ ਤਿਆਰ ਕੀਤੇ ਗੁਰੂ ਕੇ ਲੰਗਰ ਸਾਰੇ ਮਹਾਂਪੁਰਸ਼ਾਂ ਅਤੇ ਸੰਗਤਾਂ ਨੇ ਇਕੱਠੇ ਬੈਠ ਕੇ ਛਕਿਆ ਅਤੇ ਆਏ ਮਹਾਂਪੁਰਸ਼ਾਂ ਦੀ ਮੰਤ ਗਿਆਨਦਾਸ ਜੀ ਵੱਲੋਂ ਪੰਗਤ ਪੂਜਾ ਵੀ ਕੀਤੀ ਗਈ। ਅਖੀਰ ਸਾਡੇ ਰਿਪੋਰਟਰ ਗੌਰਵ ਕਾ ਸ਼ੇਪਰ ਨਾਲ ਗੱਲਬਾਤ ਕਰਦਿਆਂ ਮੰਤ ਗਿਆਨਦਾਸ ਜੀ ਵੱਲੋਂ ਆਈਆਂ ਸੰਗਤਾਂ ਦਾ ਅਤੇ ਮਹਾਂਪੁਰਸ਼ਾਂ ਦਾ ਧੰਨਵਾਦ ਵੀ ਕੀਤਾ ਗਿਆ। ਪਿੰਡ ਸੇਲਬਰਾ ਜ਼ਿਲ੍ਹਾ ਬਠਿੰਡਾ ਤੋਂ ਗੌਰਵ ਕਾ ਸ਼ੇਪਰ ਦੀ ਇੱਕ ਖਾਸ ਰਿਪੋਰਟ। ਬਿਨ ਪਾਗਾਂ ਸਤਸੰਗ ਨਾ ਲੱਭੈ ਬਿਨ ਪਾਗਾਂ ਸਤਸੰਗ ਨਾ ਲੱਭੈ ਬਿਨ ਪਾਗਾਂ ਸਤਸੰਗ ਨਾ ਲੱਭੈ ਬਿਨ ਸੰਗਤ ਮੈਲ ਭਰੀ ਜੈ ਜੀਉ ਬਿਨ ਸੰਗਤ ਮੈਲ ਭਰੀ ਜੈ ਜੀਉ ਬਿਨ ਪਾਗਾਂ ਸਤਸੰਗ ਨਾ ਲੱਭੈ ਬਿਨ ਪਾਗਾਂ ਸਤਸੰਗ ਨਾ ਲੱਭੈ ਬਿਨ ਸੰਗਤ ਮੈਲ ਭਰੀ ਜੈ ਜੀਉ ਬਿਨ ਸੰਗਤ ਮੈਲ ਵੱਡ ਪਾਗੀ ਹਰ ਸੰਗਤ ਪਾਏ ਵੱਡ ਪਾਗੀ ਹਰ ਸੰਗਤ ਪਾਏ ਪਾਗ ਹੀ ਪ੍ਰਮ ਚੋਟਾ ਖਾ ਪਾਗ ਹੀ
बिन पागा सतसंग ना लबै बिन पागा सतसंग ना लबै बिन संगत मैल परी जाएगी बिन संगत मैल परी जाएगी बिन पागा सतसंग ना लबै सतसंग न लबै बिन संगत मैल परी जाएगी बिन संगत मैल